ਵਾਹਿਗੁਰੂ ਜੀ ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ ਸੋ ਕਹੀਅਤ ਹੈ ਸੂਰਾ ਆਤਮ ਜਣੈ ਸਗਲ ਵਸਤਾ ਕੈ ਜਾ ਕਾ ਸਤਿਗੁਰ ਪੂਰਾ ਠਾਕੁਰ ਗਾਈਐ ਆਤਮ ਰੰਗ ਸ਼ਰਣੀ ਪਾਵਨ ਨਾਮ ਤੇ ਹਮਨ ਸਹਿਜ ਸਮਾਵਨ ਸੰਗ ਜਨ ਕੇ ਚਰਨ ਵਸਹਿ ਮੇਰਾ ਹੀ ਹਰੈ ਸੰਗ ਪੁਨੀਤਾ ਦੇਹੀ ਜਨ ਕੀ ਧੂਰ ਦੇਹੋ ਕਿਰਪਾ ਨਿਦ ਨਾਨਕ ਕੈ ਸੁਖ ਇਹੀ ਜਨ ਕੀ ਧੂਰ ਦੇਹੋ ਕਿਰਪਾ ਨਿਦ ਤਨ ਤਨ ਬਾਬਾ ਅਜੀਤ ਸਿੰਘ ਜੀ ਧਨ ਧਨ ਬਾਬਾ ਜੁਝਾਰ ਸਿੰਘ ਜੀ ਧਨ ਧਨ ਬਾਬਾ ਜ਼ੋਰਾਵਰ ਸਿੰਘ ਜੀ ਧਨ ਧਨ ਬਾਬਾ ਫਤਿਹ ਸਿੰਘ ਜੀ ਓਏ ਸਦਾ ਸਦਾ ਜਨ ਜੀਵਤੇ ਸਦਾ ਸਦਾ ਜਨ ਜੀਵਤੇ ਓਏ ਸਦਾ ਸਦਾ ਜਨ ਜੀਵਤੇ ਸਦਾ ਸਦਾ ਜਨ ਜੀਵਤੇ ਜੋ ਹਰ ਚਰਣ ਚਿਤ ਲਾਹੇ ਧਨ ਧਨ ਬਾਬਾ ਜ਼ੋਰਾਵਰ ਸਿੰਘ ਜੀ ਧਨ ਧਨ ਬਾਬਾ ਫਤਿਹ ਸਿੰਘ ਜੀ ਧਨ ਧਨ ਬਾਬਾ ਜ਼ੋਰਾਵਰ ਸਿੰਘ ਜੀ ਧਨ ਧਨ ਓਏ ਸਦਾ ਸਦਾ ਜਨ ਜੀਵਤੇ ਸਦਾ ਸਦਾ ਜਨ ਜੀਵਤੇ ਸਾਰੇ ਜਪੋ ਪਿਆਰਿਓ ਜਗਤ ਮਮਤਾ ਮੁਆ ਇਹ ਜਗਤ ਮਮਤਾ ਇਹ ਜਗਤ ਮਮਤਾ ਕੇ
ਬਾਬਾ ਅਜੀਤ ਸਿੰਘ ਜੀ ਚਰਣੀ ਚਿਤ ਲਾਏ ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ ਸੋ ਕਹੀਅਤ ਹੈ ਸੂਰਾ ਆਤਮ ਜਣੈ ਸਗਲ ਵਸਤਾ ਕੈ ਜਾ ਕਾ ਸਤਿਗੁਰ ਪੂਰਾ ਠਾਕੁਰ ਗਾਈਐ ਆਤਮ ਰੰਗ ਠਾਕੁਰ ਗਾਈਐ ਆਤਮ ਰੰਗ ਆਤਮ ਰੰਗ ਤਨ ਮਨ ਧਨ ਸਭ ਸੌਂਪ ਗੁਰ ਕਉ ਹੁਕਮ ਮੰਨਿਐ ਪਾਈਐ
हुक्म मनहो गुरु केरा गाव हो सच्ची बाणी गुर की बाणी सिउ लाए प्यार गुर की बाणी सिउ लाए प्यार गुर की बाणी सिउ Oh,
सदा हर के गुण गाए, सदा हर के गुण गाए, yeah.
ਸਾਹਮਣਾ ਆਪਣਾ ਬਾਣਾ सुख स्यों सब लागे क्या दारा क्या मीत मेरो मेरो सब कहत है हित स्यों बांध्यों चीत अंतकाल संगी नह को एह अचरज है रीत मन मूर्ख अजहू नह समझत सिख दया हारियो नीत नानक पौ जल पार परे जौ गावे प्रभ के गीत नानक पौ जल पार परे जौ गावे प्रभ के गीत जौ गावे प्रभ के गीत हर दिन रैन कीर्तन गाइए बौण न जोनी पाइए गुर की बाणी से लाए प्यार
गुर की बाणी स्यो लाए प्यार एथे उथे एहो आधार एथे उथे एहो आधार आपे देवे सिरजनहार सच बाणी गुण उचरे सच्चा सुख पाए सच बाणी गुण उचरे सच्चा सुख पाए सच बाणी गुण उचरे सच्चा सुख पाए सच बाणी
पुछ रे सच बाणी सच्चा सुख पाए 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 वाहेगुरु। गुरु प्यारे सच्चे पातशाह तुहानू गुरु ग्रंथ साहिब जी दी कृपा नाल बेअंत संगतां जदों जदों भी महाराज कृपा करदे ने किसे नूं बुलाउंदे ने सारा दिन ही जिवें प्रवाह चलदे ने गुरु घर विच गुरबाणी दे जदों जदों महाराज सच्चे पातशाह दी कृपा हुंदी जिवें जिवें तिवें तिवें हाजरियां भरन वास्ते समा मिलता है क्योंकि महाराज का अटल मुख वा के आपे संगत सद बहाला आपे विदा करावा है जिन्हों उन्हें सुनाना होंदा है उन्हों सद ही लेंदा है बहाल लेंदा है। किन्ने भागां वाले ने वह जीव दुनिया च करोड़ां जीव ने सिखां दी गिणती भी करोड़ां च है पर सिख खवाउणां वालिआं विच्चों ही गुरु ग्रंथ साहिब जी दा इनविटेशन किसे किसे नूं जांदा खुले तौर ते सारिआं नूं कहा वह सिख सतगुरु के प्यारे हो गा वह सच्ची बाणी पर तुसीं सियाणे हो कि जिहदे नाल बहुता प्यार होइआ उहनूं बंदा फोन करके कह दिंदा मेरे घर आवीं जरूर दूजे नूं उदां ही कार्ड भेज दिंदा। बापू जी जिन्हों सद्दे ने ना सद्दे ने उन्हों नहीं पता होंदा किदां आ जांदा ते जिन्ने चिर वास्ते इस बापू ने इनविटेशन दिता होंदा उन्ना चिर सानू कोई इत्थों उठा नहीं सकदा ते जदों इनविटेशन का समां मुक जांदा ने ते सानू फिर कोई भी नहीं बिठा सकदा इत्थे ये अटल सच्चाई है ते ओ माई भाई अपने आप नू दुनिया के सब तो वड्डे भागां वाले समझण जिन्हां नू गुरु ग्रंथ साहिब जी सद्दे ने अपने कोल सब तो वड्डे भाग गुरसिखां के जो गुर चरनी सिख अड़त्या सतगुरु ने कृपा कीती है आपां हुणे हुणे सारे ने रल मिल के गाया सुनिया सच बाणी गुण उचरै सच्चा सुख पाए। सच्चा सुख एक तो यह हो गया ना भाई उस सुख दे विच कोई झूठ नहीं ते दूजा भाव सच्चे सुख का जिहड़ा सदा कायम रहन वाला सुख है सदा कायम रहन वाला सुख आत्मक सुख है। साहबजादियां दा प्रसंग तुसीं सुन रहे सी ना पहलों उन्हां कोल सच्चा सुख सी नहीं डोले कारे नाल दो फाड़ हो गए बाबा मतीदास जी भाई मतीदास जी सच्चा सुख सी कोल नहीं डोले। दुनिया च सिख कौम ऐसी भागशाली है जिन्हों सच्चे सुख का एडा वड्डा सोमा मिलिया जिहड़ा दुनिया च होर कोई नहीं। धन गुरु ग्रंथ साहिब सच बाणी गुण उचरै सच्चा सुख पाए ते मैं हुण बेनती करा कई बार फिर इदां भी करीदा जे इनविटेशन आपां नूं ना पहुंचे ते फिर आंढी गुआंढी राहीं सुनिया भेजदा ते भाई मैनू नहीं बापू ने सद्दिया कहना सी भी मैं भी तेरा बच्चा आ सद लै इदां कर देईदा ना कई बार ਵੀ ਕਿਸੇ ਰਿਸ਼ਤੇਦਾਰ ਦੇ ਆਪਾਂ ਨੂੰ ਕੋਈ ਨਾ ਬੁਲਾਵੇ ਅਤੇ ਆਂਢੀ ਗੁਆਂਢੀ ਨੂੰ ਕਹਿ ਲੈ ਮੈਨੂੰ ਸੱਦਿਆ ਹੀ ਨਹੀਂ ਉਹਨੇ ਹੈ ਫਿਰ ਉਹ ਸੱਦ ਲੈਂਦਾ। ਸਾਡੇ ਬਾਪੂ ਜੀ ਦੇ ਬੱਚੇ ਬੱਚੀਆਂ ਗੁਰੂ ਕੀ ਸਾਧ ਸੰਗਤ ਗੁਰੂ ਕੀ ਸਾਧ ਸੰਗਤ ਦੇ ਦਰਸ਼ਨ ਮੇਲੇ ਸੇਵਾ
ਮੈਨੂੰ ਮਾਫ ਕਰਿਓ, ਮੈਂ ਗੁਰੂ ਤੇ ਮਾਣ ਕਰਕੇ ਕਹਿੰਦਾ, ਜਿਹੜਾ ਗੁਰੂ ਕੀ ਸਾਧ ਸੰਗਤ ਦੇ ਦਰਸ਼ਨ ਮੇਲੇ ਕਰਦਾ, ਸੇਵਾ ਕਰਦਾ ਨਾ, ਉਹਨੂੰ ਫਿਰ ਮਹਾਰਾਜ ਰੋਜ਼ ਇਨਵੀਟੇਸ਼ਨ ਦਿੰਦੇ। ਰੋਜ਼ ਅੰਮ੍ਰਿਤ ਵੇਲਾ ਉਹਨੂੰ ਮਿਲਦਾ, ਸਾਰਿਆਂ ਨੂੰ ਨਹੀਂ ਮਿਲਦਾ। ਅੰਮ੍ਰਿਤ ਵੇਲਾ ਗੁਰੂ ਸਾਹਿਬ ਦਾ ਇਨਵੀਟੇਸ਼ਨ ਹੈ, ਸਾਧ ਸੰਗਤ ਵਿੱਚ ਆਣ ਕੇ ਬਹਿ ਜਾਣਾ, ਗੁਰੂ ਸਾਹਿਬ ਦਾ ਇਨਵੀਟੇਸ਼ਨ ਹੈ। ਅਤੇ ਗੁਰੂ ਕੇ ਪਿਆਰਿਓ, ਗੁਰੂ ਕੇ ਪਿਆਰਿਆਂ ਨਾਲ ਗੁਰੂ ਪਾਤਸ਼ਾਹ ਦੀ ਸੰਗਤ, ਇਹਦਾ ਸਤਿਕਾਰ, ਇਹਦੀ ਸੇਵਾ, ਇਹਦੇ ਨਾਲ ਪਿਆਰ ਜਦੋਂ ਕਰਨ ਲੱਗ ਪਈਏ ਨਾ, ਤਾਂ ਫਿਰ ਇਨਵੀਟੇਸ਼ਨ ਦੇ ਕੇ ਮਹਾਰਾਜ ਸੱਦ ਲੈਂਦੇ ਨੇ। ਇੱਕ ਦਿਨ ਐਸਾ ਵੀ ਆ ਜਾਂਦਾ ਜਦੋਂ ਕਹਿੰਦੇ, ਹੁਣ ਤੇਰਾ ਜਨਮ ਮੇਰੇ ਘਰ 'ਚ ਹੋਣਾ ਹੈ, ਉਹਨੂੰ ਅੰਮ੍ਰਿਤ ਦੀ ਦਾਤ ਮਿਲ ਜਾਂਦੀ, ਅੰਮ੍ਰਿਤ ਦੀ ਦਾਤ ਮਿਲ ਜਾਂਦੀ। ਇਸ ਵਾਸਤੇ ਬੇਨਤੀ ਹੈ ਵੀ ਸੰਗਤ ਦੇ ਨਾਲ ਵੱਧ ਤੋਂ ਵੱਧ ਨੇਮ ਪ੍ਰੇਮ ਬਣਾਈਏ। ਅਤੇ ਹੁਣ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਇੱਥੇ ਰੋਜ਼ ਹੀ ਪ੍ਰਵਾਹ ਚੱਲਦੇ ਨੇ। ਅਤੇ ਸੱਚ ਬਾਣੀ ਗੁਣ ਉਚਰਿਆ ਸੱਚਾ ਸੁੱਖ ਪਾਏ, ਸੰਗਤੀ ਰੂਪ ਵਿੱਚ ਕੀਰਤਨ ਦਾ ਪ੍ਰਵਾਹ ਜਿਹੜਾ ਉਹ ਸਮਝੋ ਵੀ ਅੱਜ ਤੋਂ ਸ਼ੁਰੂ ਹੋ ਗਿਆ ਇਹ ਸਮਾਗਮ। ਅਤੇ ਕੱਲ੍ਹ ਸਵੇਰੇ ਵੀ ਇੱਥੇ ਦੀਵਾਨ ਸੱਜਣੇ ਨੇ। ਸਭ ਨੂੰ ਬੇਨਤੀ ਹੈ ਸਾਰਿਆਂ ਪ੍ਰੋਗਰਾਮਾਂ ਵਿੱਚ ਹਾਜ਼ਰੀਆਂ ਭਰੋ, ਸੰਗਤੀ ਕੀਰਤਨ ਵਿੱਚ ਵੀ ਆ ਕੇ ਆਪਾਂ, ਮੇਰਾ ਖਿਆਲ ਕੱਲ੍ਹ ਨੂੰ ਆਪਾਂ ਉੱਥੇ ਥੱਲੇ ਬਹਿ ਕੇ ਸ਼ਾਇਦ ਇੱਦਾਂ ਪ੍ਰੋਗਰਾਮ ਵੀ, ਸਾਰੀ ਸੰਗਤੀ ਇੱਕੋ ਤਰ੍ਹਾਂ ਨਾਲ ਸਾਰੀ ਸੰਗਤੀ ਕੀਰਤਨੀ ਹੋ ਕੇ ਅਤੇ ਸਾਰੀ ਸੰਗਤੀ ਸ਼ਰੋਤੇ ਹੋ ਕੇ ਫਿਰ ਇਸ ਹਿਸਾਬ ਨਾਲ ਵੀ ਕੱਲ੍ਹ ਤੋਂ ਪ੍ਰੋਗਰਾਮ ਚੱਲਣਾ। ਅਤੇ ਸਭ ਨੂੰ ਖੁੱਲ੍ਹਾ ਸੱਦਾ ਹੈ, ਜਿੰਨੇ ਇੱਥੇ ਕੀਰਤਨੀਏ ਆਏ ਨੇ, ਜਿੰਨੇ ਇੱਥੇ ਗੁਰੂ ਕੇ ਪਿਆਰੇ ਆਏ ਨੇ, ਸਭ ਨੂੰ ਖੁੱਲ੍ਹਾ ਸੱਦਾ ਹੈ। ਗੁਰਸਿੱਖਾਂ ਇੱਕੋ ਪਿਆਰ, ਸਿਰਫ ਇਹ ਨਾ ਸਮਝਣਾ ਵੀ ਅਖੰਡ ਕੀਰਤਨ ਜਥੇ ਦਾ ਪ੍ਰੋਗਰਾਮ ਹੈ ਅਤੇ ਫਿਰ ਸਿਰਫ ਉਹ ਹੀ ਆਉਣਾ ਹੀ ਨਹੀਂ। ਜਥਾ ਤਾਂ ਪੰਥ ਦਾ ਹੀ ਅੰਗ ਹੈ, ਪੰਥ ਦਾ ਹੀ ਸੇਵਾਦਾਰ ਹੈ। ਅਤੇ ਗੁਰੂ ਕੇ ਪਿਆਰਿਓ, ਪੰਥ ਵਿੱਚ ਇਹ ਹੀ ਗੱਲ ਹੈ, ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ। ਗੁਰੂ ਕੇ ਪਿਆਰਿਓ, ਸੰਤ ਕਰਤਾਰ ਸਿੰਘ ਜੀ, ਬਾਬਾ ਜਰਨੈਲ ਸਿੰਘ ਜੀ ਤੋਂ ਪਹਿਲੇ ਜਿਹੜੇ ਸੀ, ਉਹਨਾਂ ਨੇ ਮਹਿਤੇ ਸਾਹਿਬ ਰਹਿਣ ਸਭਾਈ ਕਰਾਈ ਅਤੇ ਉੱਥੇ ਭਾਈ ਮਹਿੰਦਰ ਸਿੰਘ ਜੀ ਕੀਰਤਨ ਕਰ ਰਹੇ ਸੀ ਅਤੇ ਭਾਈ ਜਸਵੀਰ ਸਿੰਘ ਜੀ ਮੋਹਾਲੀ ਵਾਲੇ ਵੀ ਨਾਲ ਸੀਗੇ। ਜਦੋਂ ਭਾਈ ਸਾਹਿਬ ਨੇ ਇਹ ਤੁਕ ਪੜ੍ਹੀ ਕੀਰਤਨ ਵਿੱਚ, ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ, ਸੰਤ ਕਰਤਾਰ ਸਿੰਘ ਜੀ ਕੋਲ ਬਹਿ ਕੇ ਸਿੰਘਾਂ ਸਮੇਤ ਕੀਰਤਨ ਸੁਣ ਰਹੇ ਸੀ ਅਤੇ ਹੱਥ ਕਰਕੇ ਕਹਿੰਦੇ, ਪਿਆਰਿਆ ਫਿਰ ਪੜ੍ਹ ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ। ਕਈ ਵਾਰੀ ਪੰਗਤੀ ਪੜ੍ਹਾਈ, ਇਹ ਗੁਰਸਿੱਖਾਂ ਦਾ ਪ੍ਰੇਮ ਹੈ। ਅਤੇ ਮੇਰੀ ਹੱਥ ਜੋੜ ਕੇ ਸਭ ਨੂੰ ਬੇਨਤੀ, ਜਿੱਥੇ ਜਿੱਥੇ ਵੀ ਕੋਈ ਸੁਣ ਰਿਹਾ ਜਾਂ ਜਿੱਥੋਂ ਜਿੱਥੋਂ ਤੱਕ ਵੀ ਤੁਸੀਂ ਸੁਣਿਆ, ਪਹੁੰਚਾ ਸਕੋ, ਇਹ ਜਥਾ ਵੀ ਤੁਹਾਡਾ, ਅਸੀਂ ਵੀ ਤੁਹਾਡੇ ਸੇਵਾਦਾਰ, ਤੁਹਾਡੇ ਚਰਨਾਂ ਦੇ ਸੇਵਾਦਾਰ, ਇੱਥੋਂ ਦੇ ਸਾਰੇ ਬੱਚੇ ਬੱਚੀਆਂ, ਸਿੰਘ ਸਿੰਘਣੀਆਂ, ਇਹ ਵੀ ਤੁਹਾਡੇ ਸੇਵਾਦਾਰ, ਅਸੀਂ ਸਾਰੇ ਰਲ ਮਿਲ ਕੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਚਰਨ ਧੂੜ ਲੈਣ ਦਾ ਯਤਨ ਕਰੀਏ ਅਤੇ ਸਾਰੇ ਹੀ ਮਿਲ ਬੈਠੀਏ। ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਹੁਣ ਆਨੰਦ ਸਾਹਿਬ ਜੀ ਦੀਆਂ 6 ਪੌੜੀਆਂ ਦਾ ਕੀਰਤਨ ਹੋਏਗਾ ਅਤੇ ਗੁਰੂ ਸਾਹਿਬ ਕਿਰਪਾ ਕਰਨ, ਸਤਿਗੁਰੂ ਦਾ ਸ਼ੁਕਰ ਤਾਂ ਵਾਰਿਆ ਨਾ ਜਾਵਾ ਇੱਕ ਵਾਰ, ਇਹਨਾਂ ਦਾ ਦੇਣ ਅਸੀਂ ਕਿੱਥੇ ਦੇ ਸਕਦੇ ਤੁਹਾਨੂੰ। ਗੁਰੂ ਗ੍ਰੰਥ ਸਾਹਿਬ ਦਾ ਜੁਗਾਂ ਜੁਗਾਂ ਤੋਂ ਸਾਡੀ ਅਗਵਾਈ ਕਰਦੇ ਨੇ, ਚਹੁ ਜੁਗ ਮੈਂ ਅੰਮ੍ਰਿਤ ਸਾਚੀ ਬਾਣੀ। ਅਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਮਿਹਰ ਕਰਨ, ਸ਼ੁਕਰ ਸਤਿਗੁਰੂ ਜੀ ਦਾ ਅਤੇ ਸਭ ਦਾ, ਸਾਰਾ ਸਮੂਹ ਸੰਗਤ ਰੂਪ ਵਿੱਚ ਸਮੂਹਕ ਦਾ ਸਭ ਦਾ ਧੰਨਵਾਦ। ਆਓ ਜੀ ਆਨੰਦ ਸਾਹਿਬ ਜੀ ਦਾ ਗਾਇਨ। ਅਤੇ ਬੇਨਤੀ ਹੈ ਵੀ ਕੱਲ੍ਹ ਤੋਂ ਫਿਰ ਆਨੰਦ ਮਾਣਨੇ ਸ਼ੁਰੂ ਕਰਨੇ ਨੇ ਅਤੇ ਜਿਵੇਂ ਜਿਵੇਂ ਵੀ ਹੋਇਆ ਪ੍ਰੋਗਰਾਮ ਆਪ ਜੀ ਨੂੰ ਨਾਲ ਦੀ ਨਾਲ ਦੱਸੇ ਜਾਇਆ ਕਰਨਗੇ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਦੀ। ਆਓ ਜੀ।